अत दी गरीबी दे विच तुसी अपने बच्चां नूं पालिया इत्थों तक कि एक समय रोटी मिलदी सी एक समय रोटी नहीं सी मिलदी कि आपां बीबी नूं पुछने आ कि अज भाई सुखविंदर सिंह दे शहीद होण दा तुहानूं कोई गिरा शिकवा कोई गम कोई गल गम नहीं हो चलो है गम से नहीं चलो चढ़ती कला ही जो 1992 तो बाद एक भी बंदा इन्हां दे घर नहीं आया इन्हां दे घर नहीं आया किड्डी त्रासदी आ कि पंजाब दे विच एडा वड्डा पिंड ते उहदे विच पुलिस वालों शहीद किए हुए परिवारों के कोल कोई सैर सार लैन नहीं आया तुसी हालात वेख सकते हो असी अचानक आए हैं दस के नहीं आए कई बार बंदा तैयार हो जाता तैयारी कर लेता जिम्मे मर्जी कर लेता पर साडा ही मनना सी भी जिम्मे उन्हां दा परिवार हैगा आ जिस तरह हैगा आ असी उसे तरीके नाल ही उन्हां दे घर जाके ते तुसी वेख सकते हो मैं तुहानूं सारे घर दी भी जिहड़ी आ उह फोटोआं खिच के वीडियो बना के भी असी इहदे विच पेश करांगे भी घर दे हालात की ने ते त्रासदी इह आ कि इहनां दा बेटा पूरा हो गया नूंह पूरी हो गई एक उहदा बच्चा है अगे उहनूं भी इही पालदे ने वाहिगुरू जी का खालसा वाहिगुरू जी की फतेह तुसी देख रहे हो गुरबाणी अखंड बाणी चैनल देश विदेश दे वासियां संगतां दा तहे दिलों स्वागत आ मैं हाँ बख्शीश सिंह ते असी अपने वादे मुताबक अज आए हाँ पटियाले जिले की पात्रा साहब तहसील दे पेंदे सब तो वड्डे पिंड ये मालवे दे जिहड़े गिने चुने पिंड ने उन्हां चों एक पिंड आ इह ते इस पिंड दीआं अनेक ही पंचायतां हन लौंगोवाल तो बाद पंजाब का पटियाले जिले का यह सब तो वड्डा पिंड है सतराणा पातड़ा तो 3-4 किलोमीटर दूर है तो जिहड़ी भाखड़ा नहर आ उहदे बिल्कुल उत्ते आ सतराणा पिंड इस पिंड दे लगभग एक दर्जन सिंह शहीद होए हन संत जरनैल सिंह खालसा भिंडरां वालिआं वल्लों आरंभी इस संघर्ष की जी लहर सी उहदे विच इस पिंड का बहुत वड्डा योगदान आ इस पिंड दे जगतों दे मोर्चे दे विच रहे सरदार केर सिंह होना जिहड़े इसे मूवमेंट दे विच पुलिस वल्लों शहीद कर दिते गए सन ये उहनां दा पिंड आ ते उहनां दा पिछे इत्थे नां वजदा सी ड्योड़ी वाले उहनां दे जिहड़ा बेटा आ सरदार शहीद भाई जरनैल सिंह सतराणा उन्हां दे पिता भाई जरनैल सिंह सतराणा आप उन्हां दे भरा भाई अवतार सिंह इक्को परिवार दे एन ए जी शहीद होए इस पिंड दे विच्चों एक दर्जन तो वध सिंह शहीद होए ने अज जिस घर दे विच असीं बैठे हाँ तुसीं हैरान हो जाओगे कि जदों ये दास्तां तुहानूं दस्सांगे कि ये घर जिहड़ा है ये घर किसी सिख विरासत तो घट नहीं इस घर दे विच सिख कौम दे बहुत वड्डे जरनैल भाई गुरजंट सिंह राजस्थानी इस घर दे विच रहे भाई जरनैल सिंह सतराणा इस घर दे विच 20-25 सिंह रात नूं इत्थे मीटिंगां हुंदियां इस घर दा नां साडी जबान दे विच साडे कोड वर्ड दे विच इस घर दा नां सीगा हैडक्वार्टर इसे घर दे विच कौम दे महान जरनैल जो उह वी इस घर दे विचों इस घर दे विच आए सन इस घर दे विच जरनैल सिंह बू इस घर दे विच बापू मलकीत सिंह होनी इस घर दे विच अनेकां जरनैलां ने प्रशादा छकिया ते तुहानूं जिहड़ी गल दस्सण जा रहे हां इस घर दे विच घर दे परिवार दी इस घरदिआं दे कोल जिहड़ी अमीरी आ जिहड़ी इतिहास पक्खों अमीरी आ उहदा इस एरिए च कोई सानी नहीं हैगा पर जिहड़े घर दे हालात ने उहदा भी कोई सानी नहीं हैगा इह भी तुहानूं गल आपां सारी दस्सांगे सो मैं तुहानूं उस शहीद भाई सुखविंदर सिंह जिन्हां नूं भाई तारू सिंह दा वारस होण करके घरों चुक लिया ते उहनां नूं तसीहे दे दे के शहीद करता ते अज तक उहनां दा
उन्हां दी लाश तक नहीं दित्ती परिवार नूं, को उन्होंने शहीद किया, पर उस सूरमे ने पुलिस थाने नहीं कढ़ी, शहीद हो गया, उन्हें अपने भेद नहीं दिते। जिवें इस घर दे विच मीटिंगां होंदियां सन, जिवें उन्हां नूं साडे बारे पता सीगा सारियां गल्लां दा, एक भी गल थ्योरिकली जिहड़ी सी उह दुश्मन दे खेमे च नहीं गई। उन्होंने प्रातन सिंघां वांगू शहादत दा जाम पीता, ते इह उदों दी गल आ जदों उन्हां दा परिवार जिहड़ा हसदा वसदा सी, ते बहुत छोटे छोटे बच्चे सन, पर जवानी दे विच उह शहीद हुंदे ने। ते अज मैं सिख कौम दे सामने उस परिवार की दास्तां रखण जा रहा, ते असी उन्हां दे ग्रह विखे आए हाँ, ते आपां गल करदे हाँ उन्हां दी धर्मपत्नी बीबी रशपाल कौर दे नाल। बीबी जी वाहिगुरु जी का खालसा वाहिगुरु जी की फतेह। बीबी जी तुहाडे जदों भाई सुखविंदर सिंह होने वाला तुहाडा विआह होया, किन्ने साल हो गए ने तुहाडे विआह? समा हो गया या इन्हां नूं कल्या रहिंदिया। ते इह गल दसो कि जदों भाई साहब ਨੂੰ ਪੁਲਿਸ ਚੁੱਕ ਕੇ ਲੈ ਜਾਂਦੀ ਆ, ਉਸ ਤੋਂ ਬਾਅਦ ਉਹਨਾਂ ਨੂੰ ਸ਼ਹੀਦ ਕਰ ਦਿੰਦੀ ਆ, ਤੇ ਉਦੋਂ ਜਿਹੜੇ ਤੁਹਾਡੇ ਬੱਚੇ ਨੇ ਉਹਨਾਂ ਦੀ ਉਮਰ ਕਿੰਨੀ ਸੀ? 7 ਸਾਲ ਸੀ ਛੋਟਾ ਬੱਚਾ, ਸਭ ਤੋਂ 7 ਸਾਲ ਦਾ ਹੈ ਛੋਟਾ ਬੱਚਾ, ਸਭ ਤੋਂ 7 ਸਾਲ ਦਾ ਸੀਗਾ। ਕਿੰਨੇ ਬੱਚੇ ਸਨ ਤੁਹਾਡੇ? ਤੁਹਾਡੇ ਮੇਰੇ 4 ਬੱਚੇ ਹਨ। ਹੁਣ ਇੱਥੇ ਮਹੱਤਵਪੂਰਨ ਗੱਲ ਇਹ ਆ ਕਿ ਤੁਹਾਡੇ ਕੋਲ ਫਿਰ ਉਸ ਸਮੇਂ ਭਾਈ ਸਾਹਿਬ ਦੇ ਸ਼ਹੀਦ ਹੋਣ ਤੋਂ ਬਾਅਦ ਤੁਹਾਡੇ ਪਰਿਵਾਰ ਕੋਲ ਕਮਾਈ ਦਾ, ਰੋਟੀ ਖਾਣ ਦਾ, ਪਰਿਵਾਰ ਚਲਾਉਣ ਦੇ ਕੀ ਸਾਧਨ ਸਨ? ਤੁਹਾਡੇ ਕੋਲ ਕੀ ਸਾਧਨ ਸਨ? ਤੁਸੀਂ ਕਿਵੇਂ ਘਰ ਚਲਾਇਆ, ਕਿਵੇਂ ਗੁਜ਼ਾਰਾ ਕੀਤਾ? ਗਰੀਬੀ ਦਾਵੇ ਦਾ ਟਾਈਮ ਪਾਸ ਕਰਦੇ ਰਹੇ ਆ, ਕਿਹੜਾ ਟਾਈਮ ਰੋਟੀ ਮਿਲਦੀ ਸੀ, ਕਿਹੜਾ ਟਾਈਮ ਨਹੀਂ ਸੀ ਮਿਲਦੀ, ਟਾਈਮ ਇਸ ਤਰ੍ਹਾਂ ਲੰਘਦੇ ਰਹੇ ਸਨ। ਬੱਚਿਆਂ ਨੂੰ ਪੜ੍ਹਾ ਪਾਇਓ ਕਿ ਨਹੀਂ? ਮਾੜੀ ਮਾੜਾ ਮਾੜਾ ਮੋਟਾ ਪੜ੍ਹਾਉਂਦੇ ਹਨ, ਪੜ੍ਹਾ ਪੜੂ ਕੇ ਚਲੋ ਕਿਸੇ ਟਾਈਮ ਰੋਟੀ ਮਿਲੀ, ਬੜੀ ਗਰੀਬੀ ਕੱਢੀ ਸੀ। ਤੇ ਚਲੋ ਜਿਹੜਾ ਸਿੱਖ ਸ਼ਹੀਦ ਹੋ ਗਿਆ ਸੀ, ਤੇ ਉਹਨਾਂ ਵਾਸਤੇ ਕੋਈ ਨੀ, ਉਹਦੇ ਵਾਸਤੇ ਵੀ ਕੋਈ ਸਿੱਖ ਆਇਆ ਨੀ, ਤੁਸੀਂ ਪਹਿਲੀ ਵਾਰੀ ਆਏ ਹੋ। ਇਹਨਾਂ ਦਾ ਕਹਿਣਾ ਆ ਕਿ ਜਦੋਂ ਦੇ ਭਾਈ ਸ਼ਹੀਦ ਹੋਏ ਨੇ ਸਾਡੇ ਘਰ ਦੇ ਵਿੱਚ ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਮੈਂ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਅੱਤ ਦੀ ਗਰੀਬੀ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਪਾਲਿਆ, ਇੱਥੋਂ ਤੱਕ ਕਿ ਇੱਕ ਸਮੇਂ ਰੋਟੀ ਮਿਲਦੀ ਸੀ ਤੇ ਇੱਕ ਸਮੇਂ ਰੋਟੀ ਵੀ ਨਹੀਂ ਸੀ ਮਿਲਦੀ। ਨਹੀਂ ਸੀ ਮਿਲਦੀ। ਇਹਨਾਂ ਨੇ ਜਿਹੜਾ ਇੰਨਾ ਸਮਾਂ ਕੱਲਿਆਂ ਨੇ ਹੰਡਾਇਆ ਤੇ ਆਪਣੇ ਬੱਚਿਆਂ ਨੂੰ ਪਾਲਿਆ, ਜਿਵੇਂ ਮੰਗ ਤੰਗ ਗੁਜ਼ਾਰਾ ਕਰਕੇ ਇਹਨਾਂ ਨੇ ਆਪਣੇ ਬੱਚੇ ਪਾਲੇ, ਉਹ ਆਫ ਕੈਮਰਾ ਜਿਹੜੀ ਅਸੀਂ ਗੱਲ ਕੀਤੀ ਆ, ਉਹ ਕਹਿਣ ਤੋਂ ਬਾਹਰ ਆ, ਉਹ ਸਿਰਫ ਮਹਿਸੂਸ ਕੀਤੀ ਜਾ ਸਕਦੀ ਆ। ਕਿ ਮੈਂ ਸਿੱਖ ਕੌਮ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਆਪਾਂ ਕਹਿੰਦੇ ਹਾਂ ਕਿ ਸਾਡੇ ਝੰਡੇ ਝੋੜਦੇ ਨੇ, ਸਾਡੀ ਚੜ੍ਹਦੀ ਕਲਾ ਆ, ਚੜ੍ਹਦੀ ਕਲਾ ਜਿਹੜੀ ਆਪਣੀ ਹੈਗੀ ਆ ਇਹਨਾਂ ਸ਼ਹੀਦਾਂ ਕਰਕੇ ਆ, ਤੇ ਇਹਨਾਂ ਸ਼ਹੀਦਾਂ ਦੇ ਘਰ ਦੇ ਵਿੱਚ ਰੋਟੀ ਵੀ ਨਹੀਂ ਪੱਕਦੀ ਰਹੀ ਇੱਕ ਟਾਈਮ, ਤੇ ਉਹ ਸ਼ਹੀਦ ਦੀ ਪਤਨੀ ਜਿਹੜੀ ਆ ਉਹ ਤੋਂ ਗੱਲ ਨਹੀਂ ਕੀਤੀ ਜਾ ਰਹੀ ਵੀ ਮੈਂ ਬਿਆਨ ਕੀ ਕਰਾਂ। ਤੇ ਮੈਂ ਤੁਹਾਨੂੰ ਘਰ ਦੀ ਦਾਸਤਾਂ ਵੀ ਜ਼ਰੂਰ ਅਸੀਂ ਇਹਦੇ ਵਿੱਚ ਪੇਸ਼ ਕਰਾਂਗੇ, ਘਰ ਕਿਵੇਂ ਦਾ ਆ। ਇਸ ਘਰ ਦੇ ਵਿੱਚ ਇੱਕ ਛੋਟਾ ਜਿਹਾ ਬਾਥਰੂਮ ਆ, ਇੱਕ ਛੋਟਾ ਜਿਹਾ ਕਮਰਾ ਆ, ਇਸ ਘਰ ਦੇ ਵਿੱਚ ਕੋਈ ਸੁੱਖ ਸਹੂਲਤਾਂ ਨਹੀਂ ਹੈਗੀਆਂ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਆਪਾਂ ਬੀਬੀ ਨੂੰ ਪੁੱਛਦੇ ਹਾਂ ਕਿ ਅੱਜ ਭਾਈ ਸੁਖਵਿੰਦਰ ਸਿੰਘ ਦੇ ਸ਼ਹੀਦ ਹੋਣ ਦਾ ਤੁਹਾਨੂੰ ਕੋਈ ਗਿਰਾ ਸ਼ਿਕਵਾ, ਕੋਈ ਗੱਲ? ਗਮ ਨਹੀਂ, ਚਲੋ ਗਮ ਤੇ ਨਹੀਂ, ਚਲੋ ਚੜ੍ਹਦੀ ਕਲਾ ਹੀ ਉਂਝ ਇਹ ਬਹੁਤਾ ਕੁਛ ਨਹੀਂ ਦੱਸ ਸਕਣਗੇ। ਇਹਨਾਂ ਦਾ ਕਹਿਣ ਦਾ ਮਤਲਬ ਇਹ ਆ ਕਿ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ ਤੋਂ ਭਾਵ ਇਹ ਚੜ੍ਹਦੀ ਕਲਾ 'ਚ ਨੇ। ਪਰ ਤੁਸੀਂ ਇਹ ਵੇਖੋ 1992 ਤੋਂ ਬਾਅਦ ਇੱਕ ਵੀ ਬੰਦਾ ਇਹਨਾਂ ਦੇ ਘਰ ਨਹੀਂ ਆਇਆ, ਇਹਨਾਂ ਦੇ ਘਰ ਨਹੀਂ ਆਇਆ। ਕਿੱਡੀ ਤ੍ਰਾਸਦੀ ਆ ਕਿ ਪੰਜਾਬ ਦੇ ਵਿੱਚ ਐਡਾ ਵੱਡਾ ਪਿੰਡ, ਅਤੇ ਉਹਦੇ ਵਿੱਚ ਪੁਲਿਸ ਵੱਲੋਂ ਸ਼ਹੀਦ ਕੀਤੇ ਹੋਏ ਪਰਿਵਾਰਾਂ ਦੇ ਕੋਲ ਕੋਈ ਸੈਰ ਸਾਰ ਲੈਣ ਨਹੀਂ ਆਇਆ। ਅਤੇ ਅੱਜ ਅਸੀਂ ਆਏ ਹਾਂ ਇਸ ਪਰਿਵਾਰ ਦੀ ਜਿਹੜੀ ਦਾਸਤਾਨ ਆ, ਇਸ ਬੀਬੀ ਰਸ਼ਪਾਲ ਕੌਰ ਦੇ ਘੱਟੋ ਘੱਟ ਹੁਣ ਤਾਂ ਆਪਾਂ ਇਹਨਾਂ ਦੀ ਸਾਰ ਲਈਏ, ਕਿੰਨੇ ਸਾਲ ਹੋ ਗਏ ਨੇ 1992 ਤੋਂ? ਮੈਂ ਤੁਹਾਨੂੰ ਬੀਬੀ ਜੀ ਇੱਕ ਗੱਲ ਦੱਸੋਗੇ, ਇਸ ਘਰ ਦੇ ਵਿੱਚ ਬੇਫਿਕਰ ਹੋ ਕੇ ਦੱਸਿਓ, ਇਸ ਘਰ ਦੇ ਵਿੱਚ ਕਿੰਨੇ ਕਿੰਨੇ ਸਿੰਘ ਆਉਂਦੇ ਹੁੰਦੇ ਸਨ, ਕਿਵੇਂ ਆਉਂਦੇ ਹੁੰਦੇ ਹਨ, ਕਿੱਥੇ ਬਹਿੰਦੇ ਹੁੰਦੇ ਸਨ, ਕਿਹੜਾ ਉਹ ਕਮਰਾ ਸੀ, ਇਹ ਜ਼ਰੂਰ ਦੱਸੋ। ਹਾਂਜੀ, ਕਮਰਾ ਇੱਥੇ ਹੀ ਨਾਲ ਬਹਿੰਦੇ ਹੁੰਦੇ ਹਨ, ਨਾਲ ਕਮਰਾ ਸੀ। ਠੀਕ ਹੈ ਜੀ, ਬਹਿੰਦੇ ਹੁੰਦੇ ਹਨ।
ਪ੍ਰਸ਼ਾਦਾ ਛੱਕ ਕੇ ਜਾਂਦੇ ਹੁੰਦੇ ਹਾਂ मेनू ये पता लग्या भी सिख कौम दे जिहड़े महान जरनैल भाई जरनैल सिंह सतराणा उन्होंने जो मेरी जानकारी च कि उन्होंने तुहानू जदों पहली वारी मिले ने उदों उन्होंने तुहानू 100 रुपया प्यार दिता सी ते तुहाडे सिर ते हाथ रख के गल कही सी कि तुसीं साडे भैण हो जिहड़ा तुहाडा फर्ज सी उह तुसीं निभाया। मैं सिख कौम नूं दसना चाहुंदा कि इस घर दे विच लगभग मालवे की जिहड़ी जिहड़ी मूवमेंट सी जिहड़े वड्डे जरनैल सन इस घर दे विच सदा ही रहे ने ते इस घर तों थाणा बिल्कुल नेड़े आ ते इस घर दे विच नंगे धड़ इत्थे 25-25 बंदियां ने प्रशादा छकिया ते रात नूं इत्थे गन्ना दे ढेर लगे हुंदे सन ते इस बीबी ने कल्ली ने 25-25 सिंघां नूं प्रशादा छकाउणा फिर प्रशादे नाल तैयार करके देने अचार देना सुक्की सब्जी बनाउणी ते ओह असी बन के नाल लैके जाणी उस जिहड़ा उह सारे बंदे सन जिहड़े इस घर दे विच जिहड़े जुझारू हुंदे ने उहनां चों मैं वी इक सीगा इस परिवार दे कोल आउंदे रहे आ जिहड़ी शिद्दत नाल इन्हां ने कौम दी सेवा कीती आ उह कोई बयान नहीं कीती जा सकदी। पर अज तुसीं बीबी रशपाल कौर दे तुसीं हालात वेख सकदे हो असीं अचानक आए आ दस के नहीं आए। कई बार बंदा तैयार हो जाता तैयारी कर लेंदा जिवें मर्जी कर लेंदा पर साडा ही मनना सी वी जिवें उन्हां दा परिवार हैगा आ जिस तरह हैगा आ असीं उसे तरीके नाल ही उन्हां दे घर जाके ते तुसीं देख सकदे हो मैं तुहानूं सारे घर दी वी जिहड़ी आ उह फोटोआं खिच के वीडियो बना के वी असीं इहदे विच पेश करांगे वी घर दे हालात की ने ते बीबी रशपाल कौर दा सीधा तुहानूं असीं जिहड़ा फोन नंबर देवांगे उन्हां दे बेटे दे कोल हुंदा आ ते त्रासदी इह आ कि इहनां दा बेटा पूरा हो गया नूह पूरी होगी एक उहदा बच्चा है अगे उहनूं वी इही पालदे ने। अजे तुहानूं इह 1% गल दसी आ बीबी दा कहना आ कि सानूं भाई सुखविंदर सिंह दी शहादत उत्ते माण आ पर पंथ नाल अपने पंथ नाल गुरू दे पंथ नाल गिला जरूर आ कि सानूं किसे ने आ के फतेह वी नहीं बधाई ते अज तक शहीद दा किसे गुरू घर च किसे एरिए दे विच बरसी तक नहीं इहनां शहीदां दी मनाई गई। ਇਹ ਗੱਲ ਜ਼ਰੂਰ ਆ ਕਿ ਸਾਨੂੰ ਇਹਨਾਂ ਜਿਹੜਾ ਦਰਜਨ ਤੋਂ ਵੱਧ ਇਸ ਏਰੀਏ ਦੇ ਵਿੱਚ ਸ਼ਹੀਦ ਹੋਏ ਨੇ ਕਿਰਪਾ ਕਰਕੇ ਇੱਦਾਂ ਦਾ ਉਪਰਾਲਾ ਜ਼ਰੂਰ ਕਰੀਏ ਕਿ ਆਪਾਂ ਇਹਨਾਂ ਸ਼ਹੀਦਾਂ ਦੀ ਬਰਸੀ ਵੀ ਮਨਾਈਏ ਇਹਨਾਂ ਨੂੰ ਸਨਮਾਨਿਤ ਵੀ ਕਰੀਏ ਇਹਨਾਂ ਦੇ ਪਰਿਵਾਰਾਂ ਨੂੰ ਅਤੇ ਇਹਨਾਂ ਦੇ ਪਰਿਵਾਰਾਂ ਦੀ ਸਿੱਧੀ ਤੁਸੀਂ ਸਾਰ ਲੈਣੀ ਆ। ਮੈਂ ਸਾਰੀ ਕੌਮ ਨੂੰ ਬੇਨਤੀ ਕਰਨਾ ਕਿ ਜਿੰਨੀਆਂ ਵੀ ਸਾਡੀਆਂ ਸੰਸਥਾ ਸ਼ਹੀਦਾਂ ਦੇ ਨਾਂ 'ਤੇ ਬਣੀਆਂ ਨੇ ਜਾਂ ਉਹ ਤਿਲ ਫੁੱਲ ਭੇਟਾ ਇਕੱਤਰ ਕਰਦੀਆਂ ਨੇ ਮੈਂ ਨਹੀਂ ਕਹਾਂਗਾ ਵੀ ਫੰਡ ਇਕੱਠੇ ਕਰਕੇ ਖਾਂਦੀਆਂ ਨੇ ਇਹ ਮੈਂ ਨਹੀਂ ਕਹਿ ਸਕਦਾ ਇਹ ਕੁਛ ਲੋਕ ਕਹਿ ਸਕਦੇ ਨੇ। ਜੋ ਵੀ ਤਿਲ ਫੁੱਲ ਇਕੱਤਰ ਕਰਦੇ ਹੋ ਤੁਸੀਂ ਇਸ ਬੀਬੀ ਦੀ ਸਾਰ ਲੈਣੀ ਹੈ। ਜਿਹੜਾ ਸਮਾਂ ਇਹਨੇ ਮਾੜਾ ਕੱਟ ਲਿਆ ਉਹ ਉਦੋਂ ਕੱਟ ਲਿਆ ਜਦੋਂ ਪੰਥ ਨੂੰ ਨਹੀਂ ਸੀ ਪਤਾ। ਅੱਜ ਤੁਹਾਡੇ ਸਾਹਮਣੇ ਇਹਨਾਂ ਦੀ ਸਾਰੀ ਗੱਲਬਾਤ ਅਸੀਂ ਰੱਖੀ ਆ ਕਿਉਂਕਿ ਬੀਬੀ ਕਹਿੰਦੀ ਵੀ ਮੈਂ ਬੋਲ ਨਹੀਂ ਸਕਦੀ ਮੇਰੇ ਕੋਲੋਂ ਕੁਝ ਨਹੀਂ ਬੋਲਿਆ ਜਾਣਾ ਅਤੇ ਇਹਨਾਂ ਨੇ ਮੈਨੂੰ ਆਫ ਕੈਮਰਾ ਕਹਿੰਦੇ ਵੀ ਕੈਮਰੇ ਦੇ ਸਾਹਮਣੇ ਮੈਂ ਕੁਛ ਨਹੀਂ ਬੋਲ ਸਕਦੀ ਅਤੇ ਕੈਮਰੇ ਤੋਂ ਹਾਂ ਕਿਸੇ ਨੇ ਤਸਦੀਕ ਕਰਨੀ ਹੋਏ ਪੂਰੇ ਜ਼ਿਲ੍ਹੇ 'ਚ ਪੰਜਾਬ 'ਚ ਪਟਿਆਲੇ 'ਚ ਸਤਰਾਣੇ 'ਚ ਪੁੱਛ ਸਕਦਾ ਆ ਵੀ ਭਾਈ ਸਾਹਿਬ ਨੂੰ ਕਿਸ ਤਰੀਕੇ ਨਾਲ ਸ਼ਹੀਦ ਕੀਤਾ ਗਿਆ ਸੀ। ਇਹ ਉਸੇ ਪਿੰਡ ਦੇ ਸ਼ਹੀਦ ਨੇ ਜਿਹੜਾ ਇੱਕ ਲੋਗੋ ਹਰ ਥਾਂ 'ਤੇ ਸ਼ਹੀਦਾਂ ਦੀਆਂ ਫੋਟੋਆਂ 'ਤੇ ਲੱਗਦਾ ਜਿਸ ਸਿੰਘ ਨੂੰ ਪ੍ਰੈਸ ਲਾ ਕੇ ਸ਼ਹੀਦ ਕੀਤਾ ਸੀ ਭਾਈ ਅਵਤਾਰ ਸਿੰਘ ਸਤਰਾਣਾ। ਇਹ ਉਸੇ ਪਿੰਡ ਦੀ ਦਾਸਤਾਂ ਆ ਸਤਰਾਣੇ ਪਿੰਡ ਦੀ ਜਿੱਥੇ ਅੱਜ ਅਸੀਂ ਬੈਠੇ ਹਾਂ ਸ਼ਹੀਦ ਭਾਈ ਸੁਖਵਿੰਦਰ ਸਿੰਘ। ਇਸ ਪਿੰਡ ਦੇ ਵਿੱਚੋਂ 6 ਤੋਂ ਵੱਧ ਨੌਜਵਾਨ ਚੁੱਕੇ ਜਿਨ੍ਹਾਂ ਦੇ ਵਿੱਚੋਂ 3 ਨੌਜਵਾਨਾਂ ਨੂੰ ਜਿਹੜਾ ਸੀ ਕੋਹ ਕੋਹ ਕੇ ਸ਼ਹੀਦ ਕਰਤਾ। ਉਹਨਾਂ ਦੇ ਘਰਾਂ 'ਚ ਵੀ ਅਸੀਂ ਜਾਵਾਂਗੇ ਉਹ ਵੀ ਦਾਸਤਾਂ ਤੁਹਾਡੇ ਸਾਹਮਣੇ ਰੱਖਾਂਗੇ। ਸੋ ਬੀਬੀ ਜੀ ਸਾਨੂੰ ਸਦਾ ਤੁਹਾਡੇ 'ਤੇ ਮਾਣ ਰਹੇਗਾ। ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਬੀਬੀ ਰਸ਼ਪਾਲ ਕੌਰ ਦੇ ਨਾਲ ਅਤੇ ਇਹ ਭਾਈ ਸ਼ਹੀਦ ਭਾਈ ਸੁਖਵਿੰਦਰ ਸਿੰਘ ਦੇ ਬੇਟੇ ਨੇ ਅਤੇ ਆਪਾਂ ਇਹਨਾਂ ਤੋਂ ਵੀ ਪੁੱਛਣਾ ਹੈ ਕਿ ਜਿਹੜੀ ਪੰਜਾਬ ਪੁਲਿਸ ਸੀਗੀ ਜਿਹਦੇ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਬਾਹਰੋਂ ਬਹੁਤ ਲੋਕ ਜਿਹੜੇ ਨੇ ਉੱਥੇ ਕਮੈਂਟ ਕਰਦੇ ਨੇ ਵੀ ਨਹੀਂ ਇਹ ਵੀ ਨਹੀਂ ਹੋ ਸਕਦਾ ਬੱਚਿਆਂ ਨੂੰ ਕਿਵੇਂ ਲੈ ਜਾਓ ਪੁਲਿਸ ਐਡਾ ਕਹਿਰ ਕਿਵੇਂ ਹੋ ਸਕਦਾ ਐਡੀ ਪੁਲਿਸ ਨਦਈ ਕਿਵੇਂ ਹੋ ਸਕਦੀ ਹੈ। ਇਸ ਗੱਲ ਦੇ ਤੁਹਾਨੂੰ ਅਸੀਂ ਸਬੂਤ ਪੇਸ਼ ਕਰਾਂਗੇ ਅਤੇ ਜਦੋਂ ਮਰਜ਼ੀ ਤੁਸੀਂ ਆ ਕੇ ਇਹਨਾਂ ਨੂੰ ਪੁੱਛ ਸਕਦੇ ਹੋ। ਭਾਈ ਮਲਕੀਤ ਸਿੰਘ ਤੁਹਾਨੂੰ ਤੁਹਾਡੇ ਜਦੋਂ ਪਿਤਾ ਜੀ ਇਸ ਮੂਮੈਂਟ ਦੇ ਵਿੱਚ ਤਾਂ ਤੁਹਾਨੂੰ ਪੁਲਿਸ ਲੈ ਜਾਂਦੇ ਸੀ ਚੁੱਕੇ ਜਾਂ ਤੁਹਾਡੇ ਨਾਲ ਕੀ ਸਲੂਕ ਕਰਦੇ ਸੀ ਜਾਂ ਕੀ ਉਹਦੇ ਬਾਰੇ ਜ਼ਰੂਰ ਦੱਸੋ। ਸਾਨੂੰ ਸਵੇਰੇ 4 ਵਜੇ ਪੁਲਿਸ ਚੱਕ ਕੇ ਲੈ ਜਾਂਦੇ ਨੇ ਸਵੇਰੇ ਚਾਰ ਵਜੇ ਅਤੇ ਸ਼ਾਮ ਨੂੰ 4 ਵਜੇ ਤੱਕ ਕੁੜਦੀ ਮਾਰਦੀ ਰਹਿੰਦੀ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੀ ਉਮਰ ਕਿੰਨੀ ਸੀ ਉਦੋਂ 6-7 ਸਾਲ ਦੀ ਉਮਰ ਬਹੁਤ ਲੋਕ ਇਹ ਗੱਲ ਕਹਿੰਦੇ ਨੇ ਕਿ ਅੱਛਾ ਬੱਚੇ ਕਿਵੇਂ ਵੀ ਕਿਵੇਂ ਗੱਲ ਹੋ ਗਈ ਇਹ ਜਿਹੜੀ ਹਕੂਮਤ ਸੀਗੀ ਜਿਹੜੀ ਬਿਅੰਤੇ ਪਾਪੀ ਦੀ ਸਰਕਾਰ ਸੀ ਜਿਹਦੀ ਇੱਕ ਬੁੱਕ ਲਿਖੀ ਹੈ ਸਾਡੇ ਵੀਰ ਨੇ ਗੁੱਚੜ ਬਿਅੰਤ ਕੇ ਪੀ ਐਸ ਗਿੱਲ ਗੁੱਚੜ ਉਸ ਗੁੱਚੜ ਦੀ ਅਗਵਾਈ ਹੇਠ ਇਹ 7 ਸਾਲ ਦੇ ਬੱਚੇ ਨੂੰ ਸਵੇਰੇ 4 ਵਜੇ ਪੁਲਿਸ ਚੁੱਕ ਕੇ ਲੈ ਜਾਂਦੀ ਹੈ ਅਤੇ ਕਿਹੜੀ ਪੁਲਿਸ ਚੁੱਕ ਕੇ ਲੈ ਜਾਂਦੇ ਤਾਂ ਸਮਾਣਾ ਆਪਣੇ ਸੀ ਏ ਸਟਾਫ ਸੀ ਏ ਸਟਾਫ ਸਮਾਣਾ ਪੰਜਾਬ ਪੁਲਿਸ ਪੰਜਾਬ ਪੁਲਿਸ ਪੰਜਾਬ ਪੁਲਿਸ ਸੀ ਏ ਸਮਾਣਾ ਲੈ ਕੇ ਚੁੱਕ ਕੇ ਅਤੇ ਉੱਥੇ ਤੁਹਾਡੇ ਨਾਲ ਕੀ ਸਲੂਕ ਕੀਤਾ ਜਾਂਦਾ ਇਹ ਤੁਹਾਨੂੰ ਕੀ ਕਹਿੰਦੇ ਹਨ ਜਾਂ ਉਹ ਸਾਰੀ ਗੱਲ ਜ਼ਰੂਰ ਦੱਸੋ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਸ ਪਟਾ ਜਾਂ ਡੰਡੇ ਨਾਲ ਕੁੱਟ ਮਾਰਦੇ ਹਨ ਸਾਰੀ ਦਿਹਾੜੀ ਬਸ ਐਂ ਕਰਦੇ ਹਨ ਪਟਾ ਜਾਂ ਪਟੇ ਅਤੇ ਪਟਾ ਬਸ ਐਂ ਉੱਥੇ ਕੋਈ ਹੋਰ ਵੀ ਆਪਣੇ ਪਰਿਵਾਰ ਫੜੇ ਹੁੰਦੇ ਹਨ ਜਾਂ ਉੱਥੇ ਹੋਰ ਕੋਈ ਤੁਹਾਡੇ ਨਾਲ ਇੱਦਾਂ ਦੀ ਕੋਈ ਗੱਲਬਾਤ ਤੁਹਾਨੂੰ ਕਹੀ ਹੋਏ ਜਾਂ ਕੋਈ ਪੁੱਛੀ ਹੋਏ ਜਾਂ ਤੁਹਾਡੇ ਨਾਲ ਕੋਈ ਹੋਰ ਗੱਲਬਾਤ ਕੋਈ ਉਸ ਗ੍ਰਿਫਤਾਰੀ ਦੇ ਦੌਰਾਨ ਤੁਹਾਨੂੰ ਕੋਈ ਕਹੀ ਪੁੱਛੀ ਹੋਈ ਉੱਥੇ ਭਾਈ ਜਰਨੈਲ ਸਿੰਘ ਦੀ ਘਰ ਦੀ ਸੀ ਉੱਥੇ ਭਾਈ ਜਰਨੈਲ ਸਿੰਘ ਸਤਰਾਣਾ ਜਿਹੜੇ ਸ਼ਹੀਦ ਹੋ ਗਏ ਨੇ ਹਾਂਜੀ ਉੱਥੇ ਉਹਨਾਂ ਦੀ ਧਰਮ ਪਤਨੀ ਹਾਂਜੀ ਉੱਥੇ ਵੀ ਉਹ ਫੜੇ ਹੋਏ ਹਨ ਉਹ ਵੀ ਫੜੇ ਹੋਏ ਨੇ ਉੱਥੇ ਹਾਂ ਸਾਨੂੰ ਜਦੋਂ ਕੁੱਟਦੇ ਮਾਰਦੇ ਹਨ ਸਾਨੂੰ ਕਹਿੰਦੇ ਹਨ ਵੀ ਇਹਨਾਂ ਨੂੰ ਗਾਲਾਂ ਕੱਢੋ ਤੁਹਾਨੂੰ ਕਹਿੰਦੇ ਹਨ ਵੀ ਇਹਨਾਂ ਨੂੰ ਗਾਲਾਂ ਕੱਢੋ ਭਾਈ ਜਰਨੈਲ ਸਿੰਘ ਦੀ ਪਤਨੀ ਨੂੰ ਹਾਂ ਨਹੀਂ ਤਾਂ ਤੁਹਾਨੂੰ ਅਸੀਂ ਕੁੱਟਦੇ ਮਾਰਦੇ ਰਹਾਂਗੇ ਸਾਰੀ ਦਿਹਾੜੀ ਅਸੀਂ ਛੋਟੇ ਛੋਟੇ ਛੋਟੀ ਉਮਰ ਦੇ ਵਿੱਚ ਇੰਨੇ ਨਾ ਪਤਾ ਹੀ ਨਹੀਂ ਸੀ ਵੀ ਹੁਣ ਕੁੱਟ ਤੋਂ ਡਰਦੇ ਅਤੇ ਗਾਲਾਂ ਕੱਢਣੀਆਂ ਪੈਂਦੀਆਂ ਹਨ ਉਦੋਂ ਅਣਜਾਣ ਜੀ ਬੱਚੇ ਅਣਜਾਣ ਬੱਚੇ ਸੀ ਉਦੋਂ ਖਾਲਸਾ ਜੀ ਸਮੂਹ ਜਿਹੜੀ ਵਿਦੇਸ਼ਾਂ 'ਚ ਸੰਗਤ ਜਾਂ ਜਿਹੜੇ ਬੰਦੇ ਤਰਕ ਕਰਦੇ ਨੇ ਮੈਂ ਉਹਨਾਂ ਦੇ ਸਾਹਮਣੇ ਰੱਖਣੀ ਚਾਹੁੰਦਾ ਇਹ ਬਲਕੀਤ ਸਿੰਘ ਆ ਜਦੋਂ ਮਰਜ਼ੀ ਆ ਕਿਸ ਤਰ੍ਹਾਂ ਨੇ ਤੁਸੀਂ ਉਹਨੂੰ ਪੁੱਛ ਸਕਦੇ ਹੋ ਕਿ ਇਸ ਬੱਚੇ ਨੂੰ 6-7 ਸਾਲ ਦੇ ਨੂੰ ਸਮਾਣਾ CAE ਦੇ ਵਿੱਚ ਲਿਜਾ ਕੇ ਉੱਥੇ ਜਿਹੜੇ ਖਾੜਕੂ ਸਿੰਘਾਂ ਦੇ ਜਿਹੜੇ ਪਰਿਵਾਰ ਸਨ ਸ਼ਹੀਦ ਭਾਈ ਜਰਨੈਲ ਸਿੰਘ ਸਤਰਾਣਾ ਦੀ ਜਿਹੜੀ ਧਰਮ ਪਤਨੀ ਸੀ ਉਹਨੇ ਇਹਨਾਂ ਨੂੰ ਕਹਿਣਾ ਵੀ ਤੁਹਾਨੂੰ ਅਸੀਂ ਕੁੱਟਾਂਗੇ ਨਹੀਂ ਇਹਨਾਂ ਨੂੰ ਗਾਲਾਂ ਕੱਢੋ ਤੁਸੀਂ ਸੋਚ ਸਕਦੇ ਹੋ ਕਿ ਕਿਸ ਹੱਦ ਤੱਕ ਜਿਹੜਾ ਉਹ ਜਲੀਲ ਕਰਦੇ ਨੇ ਸਾਡੇ ਪਰਿਵਾਰਾਂ ਨੂੰ ਪੁਲਿਸ ਇਹ ਭਾਈ ਸੁਖਵਿੰਦਰ ਸਿੰਘ ਦੇ ਬੇਟੇ ਨੇ ਇਹ ਬਿਮਾਰ ਰਹਿੰਦੇ ਨੇ ਇਹਨਾਂ ਦਾ ਇੱਕ ਹੱਥ ਵੀ ਘੱਟ ਕੰਮ ਕਰਦਾ ਅਤੇ ਇਹ ਬਹੁਤ ਮੈਂ ਤਾਂ ਬਿਆਨ ਨਹੀਂ ਕਰ ਸਕਦਾ ਕਿ ਕਿਹੜੇ ਹਾਲਾਤਾਂ 'ਚ ਨੇ ਸੋ ਇਹ ਗੱਲ ਰੱਖਣੀ ਜ਼ਰੂਰੀ ਸੀ ਕਿ ਇੱਕ ਤਾਂ ਇਹਨਾਂ ਦੇ ਪਿਤਾ ਜੀ ਨੂੰ ਸ਼ਹੀਦ ਕਰਤਾ ਉੱਤੋਂ ਇਹਨਾਂ ਨੂੰ ਪੁਲਿਸ ਚੁੱਕ ਕੇ ਲੈ ਜਾਂਦੀ ਹੈ ਲਿਜਾ ਕੇ ਥਾਣਿਆਂ ਦੇ ਵਿੱਚ ਸਾਡੇ ਹੀ ਪਰਿਵਾਰ ਜਿਹੜੇ ਉੱਥੇ ਫੜੇ ਸਨ ਜਿਹੜੀਆਂ ਸਾਡੀਆਂ ਔਰਤਾਂ ਜਿਹੜੇ ਸਾਡੇ ਸ਼ਹੀਦਾਂ ਦੀਆਂ ਪਤਨੀਆਂ ਜਿਹੜੀਆਂ ਸਿੰਘਣੀਆਂ ਫੜੀਆਂ ਉਹਨਾਂ ਨੂੰ ਵੀ ਗਾਲੀ ਗਲੋਚ ਕਰਾਉਣ ਲਈ ਇਹਨਾਂ 'ਤੇ ਪਟੇ ਮਾਰੇ ਜਾਂਦੇ ਸਨ ਇਹ ਗੱਲ ਜਿਹੜੀ ਆ ਬਹੁਤ ਮਹੱਤਵਪੂਰਨ ਹੈ ਸੋ ਭਾਈ ਸਾਹਿਬ ਜੀ ਜਿਹੜਾ ਸਮਾਂ ਲੰਘ ਗਿਆ ਉਹ ਤਾਂ ਨਹੀਂ ਵਾਪਸ ਆਉਂਦਾ ਪਰ ਮੈਂ ਆਪਣੀ ਕੌਮ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਜ਼ਰੂਰ ਤੁਹਾਨੂੰ ਸਾਰਿਆਂ ਨੂੰ ਮਿਲਿਆ ਜਾਏ ਸਾਰੇ ਪਰਿਵਾਰ ਨੂੰ ਮਿਲਿਆ ਜਾਏ ਕੁਝ ਨਹੀਂ ਕੌਮ ਦੇ ਇਹ ਜਿਹੜੇ ਪਰਿਵਾਰ ਨੇ ਇਹ ਕਿਸੇ ਤੋਂ ਕੁਝ ਨਹੀਂ ਮੰਗਦੇ ਮੰਗ ਇਹਨਾਂ ਦੀ ਕੀ ਆ ਕਿ ਸਾਡਾ ਪੰਥ ਸਾਨੂੰ ਕਦੇ ਫਤਿਹ ਵੀ ਨਹੀਂ ਬੁਲਾਉਣ ਆਇਆ ਇਹੀ ਇਹਨਾਂ ਦਾ ਜਿਹੜਾ ਹੈ ਸਦਾ ਮਾਣ ਰਹੇਗਾ ਇਸ ਘਰ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ ਅਤੇ ਮੈਂ ਹੁਣ ਤੁਹਾਨੂੰ ਇਸ ਤਰ੍ਹਾਂ ਹੀ ਜਿਹੜਾ ਆ ਤੁਹਾਨੂੰ ਦਿਖਾਉਣਾ ਵਾ ਸਾਰਾ ਪੁੱਤ ਉੱਧਰ ਕਰੀ ਕੈਮਰਾ ਉਹ ਮਕਾਨ ਹੈ ਇਹਨਾਂ ਦਾ ਜਿੱਥੇ ਇਹ ਰਹਿੰਦੇ ਨੇ ਆਹ ਇਹਨਾਂ ਦੀ ਰਸੋਈ ਆ ਇਹ ਵੀ ਪੁੱਤ ਵਿਖਾਓ ਅਤੇ ਆਹ ਕਮਰਾ ਆ ਜਿੱਥੇ ਕੌਮ ਦੇ ਵੱਡੇ ਜਰਨੈਲ ਪਹਿਲਾਂ ਉਹ ਵਿਖਾਓ ਸਾਹਮਣੇ ਕਮਰਾ ਆ ਉੱਧਰ ਉਹ ਕਮਰਾ ਹੈ ਇੱਕ ਇਹ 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 ਸ਼ਹੀਦਾਂ ਦਾ ਘਰ ਆ ਇਹ ਸ਼ਹੀਦਾਂ ਦਾ ਘਰ ਆ ਅਤੇ ਆਹ ਇਹਨਾਂ ਕੋਲ ਇੱਕ ਰਸੋਈ ਆ ਇਹ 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 ਸ਼ਹੀਦ ਲਈ ਸ਼ਹੀਦ ਆ ਅਤੇ ਇੱਕ ਕਮਰਾ ਇਹਨਾਂ ਕੋਲ ਆਇਆ ਇਸ ਕਮਰੇ ਦੇ ਵਿੱਚ ਕਾਕਾ ਇੱਧਰ ਕਹੋ ਇਸ ਕਮਰੇ ਦੇ ਵਿੱਚ ਕੌਮ ਦੇ ਵੱਡੇ ਜਰਨੈਲ ਭਾਈ ਗੁਰਜੰਟ ਸਿੰਘ ਰਾਜਸਥਾਨੀ ਇਸ ਕਮਰੇ 'ਚ ਪ੍ਰਸ਼ਾਦਾ ਛਕਿਆ ਭਾਊ ਜਰਨੈਲ ਸਿੰਘ ਸਤਰਾਣੇ ਅਸੀਂ ਖੁਦ ਇਸ ਘਰ ਦੇ ਵਿੱਚ ਕਈ ਵਾਰੀ ਪ੍ਰਸ਼ਾਦਾ ਛਕਿਆ ਆ ਪਰ ਇਸ ਘਰ ਦੀ ਜਿਹੜੀ ਆ ਬਦਕਿਸਮਤ ਇਹ ਕਿ ਜਿਹੜੇ ਇਹ ਕੰਮ ਕਰਦੇ ਸਨ ਸਾਡੀਆਂ ਸੰਸਥਾਵਾਂ ਉਹਨਾਂ ਕੋਲ ਸਹੀ ਜਾਣਕਾਰੀ ਨਹੀਂ ਸੀ ਜਾਂ ਉਹ ਕਿਸੇ ਗੱਲੋਂ ਖੁੰਝ ਗਏ ਜਾਂ ਸਹੀ ਨਹੀਂ ਪਹੁੰਚ ਸਕੇ ਪਰ ਅੱਜ ਮੇਰੀ ਬੇਨਤੀ ਆ ਕਿ ਜ਼ਰੂਰ ਇਸ ਪਰਿਵਾਰ ਦਾ ਜਿਹੜਾ ਮਾਣ ਸਨਮਾਨ ਕੀਤਾ ਜਾਏ ਕਿਉਂਕਿ ਇਹ ਸ਼ਹੀਦਾਂ ਦਾ ਪਰਿਵਾਰ ਹੈ ਇੰਨੀਆਂ ਹੀ ਬੇਨਤੀਆਂ ਕਹਿੰਦਾ ਮੈਂ ਖਿਮਾ ਦਾ ਯਾਚਕਾਂ ਔਰ ਇਹ ਭੈਣ ਰਸ਼ਪਾਲ ਕੌਰ ਜਿਹੜੇ ਨੇ ਇਹਨਾਂ ਨੂੰ ਅਸੀਂ ਮਿਲਣ ਆਏ ਹਾਂ ਸਾਨੂੰ ਜਿਹੜਾ ਇਸ ਗੱਲ ਦਾ ਦੁੱਖ ਹੈ ਕਿ ਅਸੀਂ ਬਹੁਤ ਦੇਰ ਬਾਅਦ ਆਏ ਹਾਂ ਉੱਥੇ ਸਾਨੂੰ ਚਾਹ ਵੀ ਇਸ ਗੱਲ ਦਾ ਕਿ ਸ਼ਹੀਦ ਦੇ ਪਰਿਵਾਰ ਦੇ ਮੱਥੇ ਦੇ ਉੱਤੇ ਇੱਕ ਵੀ ਛਿਣਕ ਨਹੀਂ ਹੈਗੀ ਕਹਿੰਦੇ ਸੀ ਚੜ੍ਹਦੀ ਕਲਾ 'ਚ ਇੱਕ ਟਾਈਮ ਰੋਟੀ ਪੱਕਦੀ ਸੀ ਇੱਕ ਟਾਈਮ ਰੋਟੀ ਵੀ ਨਹੀਂ ਸੀ ਪੱਕਦੀ ਇਸ ਘਰ ਦੇ ਵਿੱਚ ਇਹ ਇਹਨਾਂ ਨੇ ਸਮਾਂ ਬਤੀਤ ਕੀਤਾ ਸੋ ਸਾਰੀ ਕੌਮ ਦੇ ਅੱਗੇ ਮੇਰੀ ਬੇਨਤੀ ਆ ਮੈਂ ਲੇਖੀਮਾ ਦਾ ਯਾਚਕ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ